करके साहब संगत कलयुग का जोड़ा समय जिनी बाणी चलो दरबार साहब आप रोज़ नहीं जा सकते। आप परसों एक सिंह का फोन आया सी, तजर्बे मिलते रहेंगे सिंगा तो कहता मैं इंग्लैंड तो आके इतने अपने पिंड रह रहा पंजाब, मैं मेरे पिता जी बीमार हो गए, मैं जोड़ा रुपया लियाया इतों वो सारा पिता जी तो लग गया, बहुत गरीबी आ गई, बड़े दुखी हैं, पिता जी ठीक भी नहीं होए। तो मैं कथा सुनी सी यूट्यूब पर भी ब्रह्म कवच का पाठ करिए सब कुछ मिल जाता। मैं क्या हाँ, कहता मैं ब्रह्म कवच शुरू किया केसी इनान करके देग बना के। कई मैं रोज़ फोन पर पुछते किमें आरंभ करना, मैं मैं तो रोज़ कहना पहला उठो केसी इनान करो देग बनाओ थले सुचा कपड़ा कोई धोती हुई चादर बिछा लो माला लैके अपना मूहरे जल रख के जा वैसे गिनती करनी वैसे कर लो जोत ला लो नाल जे हिम्मत हैगी है। एक होंगी एक जो असी सुने अस तो सत बचन वाले हाँ असी प्रश्न नहीं करते अगे। मैं हूँ सारे उच्च कह दिना बस बोलना नहीं मूहरे सत बचन कह नहीं तो उठ के भजा इत। लोग आपका दिमाग बहुत लड़ाते अजक ये क्यों आ किमें आ कहदे लई जिहड़ा बंदा इं गल्लां करदा वह कामयाब नहीं हुंदा कदे। सत बचन ही कहीदा गुरु नानक साहब ने बाबा लहणा जी नूं कहा कहिंदे देखो रात दे 12 बजे आ कहिंदे पुरखा वस्त्र धो लिया सूरज चढ़ गया सुका के लिया। बाबा बुढ़ा जी कहिंदे महाराज हल तां अद्धी रात है। बाबा लहणा जी नूं फिर महाराज कहिंदे वस्त्र धो लिया वो भाई सूरज चढ़ गया। वो भी हैरान हुंदे मंदर तां पर वो कहिंदे भी निरंकार जी ने वो सचमुच निरंकार जी मानते से उन्होंने कह जे कहा तो चढ़े ही हो। जब वो वस्त्र धोने वास्ते गए दरिया ते बाकी उत्थे सूरज चढ़िया होया कपड़े भी धो ले सुका भी ले तैहां भी ला लिया जब वापस मुड़े तो फिर अद्धी रात उत्थे। बाबा बुढ़ा जी कहने मैनू एक नहीं समझ लगी कपड़े भी लगाए धो भी लियांदे तैहां भी लातियां लै भी आंदे आ हसी अद्धी रात। बाबा लहणा जी हसन लग गए कहिंदे गुरु नानक साहब नूं की जानदे हो कहिंदे ये तो आप निरंकार ने कहिंदे फिर आ चंद सूरज किहदे हुक्म चलदे ने कहिंदे निरंकार जी दे कहिंदे निरंकार ने ही कहा भी दिन चढ़ गया। गल समझण वाली है जिहड़ा बंदा सत बचन नहीं कह सकदा वो गल ये होंदी है भी जोत ला लो चढ़दे नूं मूँह करके बहना हमेशा पाठ जदों भी करना। हुण इहदे विच घोख घोखण की कोई लोड़ नहीं है भी ऐनू करो जी ऐनू। हाँ एक गल है जे करनी है परमेश्वर की प्राप्ति प्राप्ति लई जे कोई पाठ करना तो जिधर नूं मर्जी मूँह कर लो भावें पुठे लटक जाओ उहदी प्राप्ति लई कोई दिशा नहीं हुंदी पर कई कारजां लई थले थले दिशा हुंदी। इस करके हर चीज़ अपनी दिशा चनों ही चलती है। हुण जे असीं इधर नूं आउणा सी तां इधरली दिशा नूं जाणा सी जे जहाज़ भी उड़दे तां उह भी दिशा दे हिसाब नाल ही जांदे ने। चढ़दे नूं मूंह करके बहना 32 वारी ब्रह्म कवच करना 32 वार करदे करदे कंठ करके इहनूं हौली हौली 64 वारी ते लिजाओ फिर एक माला दो माला पंज माला जिन्ना गुड़ पाओगे उन्ना ही मिठा। और तुसीं जिन्हां ने बिच ये नहीं सोचना कि मैं तो अमृत नहीं छकया होया नहीं नहीं छकया तो की हो गया अमृत छकया वर्ग कई कहणगे वो गल वधिया उन्होंने अमृत तो नहीं छकया गया नहीं जी वो अमृत वर्ग ही है जीवन। मैं कहा वो किवें देखो मीट आंडा शराब तंबाकू वरते नहीं मैं चल ता भी शुक्र है एक सिख है जहाँ तो मिले नहीं तो नशे ने मार ले सारे। तो इस करके जे थोड़े जो कोई ये सोचता मैं तो मोना घोना मैं तो हले अमृत नहीं छकिया असी तो हले आए नहीं एक बार पढ़ना शुरू करो खबरें थोड़ी लैटरी पहला लग जाए आ कई मोनिया की लैटरी पहला लग गई आ गंगानगर से एक मोन घोन सुन ली कथा ब्रह्म कवच का भी इंतजाम कर लिया नहा धो के बह भी गया देग बना ली घरद्या तो कहना 5-7 दिन किया 5वें 7वें दिन कहना मैं फिर उठे नहीं चल छड़ की करना
ਕਹਿੰਦਾ ਜਦ ਮੈਂ ਉੱਠਿਆ ਨਾ ਤਾਂ ਮੈਨੂੰ ਆਵਾਜ਼ ਆਈ, ਕਹਿੰਦਾ ਓਏ ਕਰੈਤੀਆ ਉੱਠ ਕੇ ਪਾਠ ਕਰ। ਕਹਿੰਦਾ ਮੈਂ ਉੱਠ ਕੇ ਦੇਖਿਆ ਖੱਬਾ ਸੱਜਾ ਕੋਈ ਦੇਖਿਆ ਨਹੀਂ ਮੈਨੂੰ। ਕਹਿੰਦਾ ਉਹ ਕਰੈਤੀਆ ਤੂੰ ਫੇਰ ਸੌ ਗਿਆ ਉੱਠ ਕੇ ਪਾਠ ਕਰ। ਕਹਿੰਦਾ ਮੈਂ ਆਖਿਆ ਵੀ ਕਿਤੇ ਇਹ ਤਾਂ ਕੋਈ ਹੋਰ ਹੀ ਆ, ਕਰਾਰੀ ਜੀ ਆਵਾਜ਼ 'ਚ, ਫੌਜਾਂ ਦੀ ਆਵਾਜ਼ ਕਰਾਰੀ ਬੜੀ ਹੁੰਦੀ ਹੈ, ਬਹੁਤ ਦਬਕਾ ਹੁੰਦਾ ਤਕੜਾ, ਬੰਦਾ ਉਈ ਕੰਬਣ ਲੱਗ ਜਾਂਦਾ। ਉਹਨੂੰ ਖਾਲਸਾ ਕਹਿੰਦੇ ਆ, ਆਪਾਂ ਤਾਂ ਉਈ ਮਾੜੇ ਮੋਟੇ ਹੈ, ਆਪਣੇ ਤਾਂ ਕੋਈ ਡਰਦਾ ਹੀ ਨਹੀਂ। ਉਹ ਜਦੋਂ ਉੱਠ ਕੇ ਕਹਿੰਦਾ ਮੈਂ ਪਾਠ ਪੂਜਾ, ਕਹਿੰਦਾ ਗਿਆਨੀ ਜੀ ਮੈਂ ਹੁਣ ਇੱਕ ਪਾਲਣ ਕਰ ਲਿਆ, ਮੈਂ ਕੀ ਹੁਣ ਮੈਂ ਦਾੜੀ ਕੇਸ ਵੀ ਰੱਖੂੰ, ਹੁਣ ਮੈਂ ਅੰਮ੍ਰਿਤ ਵੀ ਛਕੂੰਗਾ, ਕਹਿੰਦਾ ਹੁਣ ਮੈਨੂੰ ਪੈਣ ਤਾਂ ਦੇਣਾ ਨਹੀਂ ਇਹਨਾਂ ਨੇ। ਮੈਂ ਕਿਹਾ ਇਹ ਤਾਂ ਪੱਕੀ ਗੱਲ ਹੈ, ਜਦੋਂ ਆੜੀ ਹੋ ਜਾਂਦੀ ਨੇ ਇਹਨਾਂ ਨਾਲ ਫਿਰ ਇਹ ਪੈਣ ਨਹੀਂ ਦਿੰਦੇ। ਇਹ ਤਾਂ ਕਈ ਸਿੰਘ ਮੈਨੂੰ ਦੱਸਦੇ ਕਹਿੰਦੇ 12 ਵਜੇ ਜਕਾਰੇ ਛੱਡਣ ਲੱਗ ਜਾਂਦੇ ਆ ਕਿ ਉੱਠੋ ਖਾਲਸਾ ਜੀ, ਸੁਸਰੀ ਸੌਂਦੀ ਹੁੰਦੀ ਆ ਉੱਠੋ। ਫਿਰ ਇੱਕ ਸਿੰਘ ਕਹਿੰਦਾ ਮੈਂ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਅੱਗੇ, ਮਹਾਰਾਜ ਵੀ ਮੈਂ 101 ਜਪਜੀ ਸਾਹਿਬ ਵੀ ਕਰਨਾ, ਫਿਰ ਆਹ ਪਾਠ ਵੀ ਕਰਨਾ, ਵੀ ਮੈਨੂੰ ਕਿਰਪਾ ਕਰ ਦਿਓ, ਮੈਂ 2 ਵਜੇ ਠਾਲ ਲਿਆ ਕਰ, ਮੈਂ 12 ਵਜੇ, ਮੈਂ 11 ਵਜੇ ਤਾਂ ਸੁੱਤਾ। ਫਿਰ ਹੁਕਮ ਹੋਇਆ ਫੌਜਾਂ ਨੂੰ ਵੀ ਚੰਗਾ ਵੀ 2 ਵਜੇ ਠਾਲਿਆ ਕਰੋ ਇਹਨੂੰ। ਇਸ ਕਰਕੇ ਸਾਧ ਸੰਗਤ ਸੱਤ ਬਚਨ ਕਹੋ। ਬੜੇ ਸਾਲ ਹੋ ਗਏ ਮੈਨੂੰ ਕਹਿੰਦੇ ਨੂੰ, 10 ਕੁ ਸਾਲ, ਉੱਦਾਂ ਤਾਂ 43ਵਾਂ ਸਾਲ ਆ ਮੈਨੂੰ ਕਥਾ ਕਰਦਿਆਂ ਨੂੰ। ਚਲੋ ਮੈਨੂੰ 1987 'ਚ ਮੈਂ ਕਥਾ ਆਰੰਭ ਕੀਤੀ ਸੀ, ਇਹ 30-31 ਸਾਲ ਹੋ ਗਏ ਕਥਾ ਕਰਨ ਨੂੰ। ਮੈਂ ਕਹੀ ਜਾਂਦਾ, ਮੈਨੂੰ ਕਹਿੰਦੇ ਇਹ ਨਹੀਂ ਠੀਕ, ਐਂ ਨਹੀਂ ਠੀਕ, ਮੈਨੂੰ ਪਤਾ, ਮੈਂ ਫਿਰ ਚੁੱਪ ਕਰਕੇ ਬੈਠ ਜਾਂਦਾ। ਮੈਂ ਕਿਹਾ ਕੋਈ ਨਹੀਂ, ਮੈਂ 5 ਸਾਲ ਉਡੀਕ ਲੈਂਦਾ, ਹੁਣ 5-10 ਸਾਲ ਮੈਂ ਉਡੀਕਦਾ, ਤੁਸੀਂ ਕੀ ਕਰਦੇ ਹੋ, ਵੀ ਕਿਹੜੀਆਂ ਮੱਲਾਂ ਮਾਰਦੇ ਹੋ, ਕਿਹੜੇ ਮੋਰਚੇ ਜਿੱਤਦੇ ਹੋ। ਹੁਣ ਜਦੋਂ ਆਪਣੇ ਯਤਨ ਕਰਕੇ ਹੁਣ ਫਿਰ ਮੇਰੇ ਵੱਲ ਨੂੰ ਆਉਣ ਲੱਗ ਪਏ, ਉਹ ਗੱਲ ਜੀ ਬਣੀ ਨਹੀਂ। ਸੱਤ ਮੈਂ ਫਿਰ ਪਹਿਲਾਂ ਹੀ ਮੰਨ ਲੈਂਦੇ, 10 ਸਾਲ ਖਰਾਬ ਕਰ ਲਏ, ਪਹਿਲਾਂ ਹੀ ਗੱਲ ਮੰਨ ਲੈਂਦੇ ਮੇਰੀ। ਇਸ ਕਰਕੇ ਆ ਕਿ ਕੋਈ ਵੀ ਤੁਹਾਡੇ 'ਚ ਬੈਠਾ, ਕਈ ਪੁੱਛਣਗੇ, ਅਸੀਂ ਤਾਂ ਜੀ ਕਈ ਹਿੰਦੂ ਵੀਰਾਂ ਦੇ ਫੋਨ ਆਉਂਦੇ ਆ, ਕਿਉਂ ਤੰਗੀ ਤਾਂ ਹੁਣ ਸਾਰਿਆਂ ਨੂੰ ਹੀ ਆ, ਹਰੇਕ ਘਰ 'ਚ ਭੰਗ ਭੁੱਜ ਰਹੀ ਆ, ਹਰੇਕ ਘਰ 'ਚ ਲੜਾਈਆਂ ਹੋ ਰਹੀਆਂ, ਹਰੇਕ ਘਰ ਦੇ 'ਚ ਮੁਸੀਬਤਾਂ ਖੜੀਆਂ ਹੋ ਰਹੀਆਂ। ਉਹ ਕਹਿੰਦੇ ਅਸੀਂ ਹਿੰਦੂ ਹਾਂ, ਅਸੀਂ ਕਰ ਸਕਦੇ। ਮੈਂ ਕਿਹਾ ਮੀਟ ਆਂਡਾ ਸ਼ਰਾਬ ਤੰਬਾਕੂ ਨਹੀਂ ਵਰਤਣਾ, ਬ੍ਰਹਮ ਕਵਚ ਕਰ ਲਓ ਕੋਈ ਗੱਲ, ਨਹਾ ਧੋ ਕੇ ਸਿਰ ਢੱਕ ਕੇ ਬੈਠੋ ਤੁਸੀਂ ਕਰ ਲਓ, ਇਹ ਕਿਹੜਾ ਮਹਾਰਾਜ ਮਨਾ ਕਰਦੇ ਬਾਣੀ ਪੜ੍ਹਨ ਤੋਂ। ਬਾਣੀ ਤਾਂ ਗੁਰੂ ਸਾਹਿਬ ਦੀ ਆ। ਕਈਆਂ ਦੇ ਵੀਰਾਂ ਦੇ ਫੋਨ ਆਏ, ਕਹਿੰਦੇ ਜੀ ਜਿਹੜੇ ਕੰਮ ਨਹੀਂ ਸੀ ਬਣਿਆ, ਨਜ਼ਾਰਾ ਆ ਗਿਆ ਵੀ ਕੰਮ ਸਾਡਾ ਬਣ ਗਿਆ, ਕਿਰਪਾ ਹੋ ਗਈ। ਇਸ ਕਰਕੇ ਮੈਂ ਕਈ ਦਿਨ ਦਾ ਸੋਚਦਾ ਸੀ ਵੀ ਮੈਂ ਸੰਗਤ ਨੂੰ ਦੱਸਾਂ ਵੀ ਇਹ ਮਰਿਆਦਾ ਬਾਰ ਬਾਰ ਨਾ ਮੈਨੂੰ ਪੁੱਛੋਗਾ, ਮੇਰਾ ਸਿਰ ਖਾ ਜਾਂਦੇ, ਸਾਰਾ ਦਿਨ 'ਚ 200-300 ਫੋਨ 'ਚੋਂ 100 ਫੋਨ ਤਾਂ ਇਹੀ ਆਉਂਦਾ, ਇਹ ਕੀ ਮਰਿਆਦਾ। ਮਰਿਆਦਾ ਤਾਂ ਮੈਂ ਕਈ ਵਾਰ ਸੁਣਾਉਂਦਾ, ਕਦੋਂ ਕਰਨਾ ਜੀ, ਕੀ ਟਾਈਮ ਹੈ, ਬ੍ਰਹਮ ਕਵਚ ਦਾ ਕੋਈ ਟਾਈਮ ਨਹੀਂ ਹੈ, ਜਦ ਮਰਜ਼ੀ ਕਰ ਲਓ। ਇਹਦੇ 'ਚ ਜਿਹਨਾਂ ਮਹਾਂਪੁਰਖਾਂ ਨਾਲ ਸਾਡੀਆਂ ਸੰਗਤਾਂ, ਪਹਿਲਾਂ ਉਹ ਕਹੇ ਸੀ ਅੰਮ੍ਰਿਤ ਵੇਲੇ ਤੋਂ ਬਿਨਾਂ ਹੋਰ ਨਹੀਂ ਕਹਿਣਾ, ਕੇਸੀ ਨਹਾਏ ਬਿਨਾਂ ਨਹੀਂ ਕਰਨਾ। ਮੈਂ ਕਿਹਾ ਇਹ ਹੁਣ ਸੰਗਤ ਦੀ ਕਈ ਵਾਰ ਪ੍ਰਬਲ ਇੱਛਾ ਹੁੰਦੀ ਵੀ ਸ਼ਾਮ ਨੂੰ ਦੁਪਹਿਰੇ ਵੀ ਮੈਂ ਪਾਠ ਕਰਾਂ, ਫਿਰ ਉਹ ਤਾਂ ਨਾ ਕਰਨੇ। ਇਹ ਰਾਤ ਨੂੰ ਕਈ ਕਹਿੰਦੇ ਸੀ ਜਾਪ ਸਾਹਿਬ ਕਰਨੇ, ਜਪਜੀ ਸਾਹਿਬ, ਉਹ ਕਹਿੰਦੇ ਜਾਪ ਸਾਹਿਬ ਜਪਜੀ ਸਾਹਿਬ ਅੰਮ੍ਰਿਤ ਵੇਲੇ ਦੀ ਬਾਣੀ ਆ, ਇਹ ਸ਼ਾਮ ਨੂੰ ਹਨੇਰੇ ਤੋਂ ਹਨੇਰੇ 'ਚ ਨਹੀਂ ਕਰ ਸਕਦੇ, ਸਵੇਰੇ ਸਵੇਰੇ ਕਰ ਸਕਦੇ ਜਪਜੀ ਸਾਹਿਬ ਜਾਪ ਸਾਹਿਬ। ਮੈਂ ਕਿਹਾ ਹੁਣ ਮੈਨੂੰ ਕਨੇਡਾ ਅਮਰੀਕਾ ਤੋਂ ਫੋਨ ਆਉਂਦੇ, ਰਾਤ ਨੂੰ ਡਿਊਟੀ ਤੋਂ 9 ਵਜੇ ਚੱਲਦੇ ਆ, 11 ਵਜੇ ਘਰੇ ਪਹੁੰਚਦੇ, ਉਹ ਕਹਿੰਦੇ ਜੀ ਕਰਦਾ 2 ਘੰਟੇ ਜਾਪ ਸਾਹਿਬ ਦਾ ਪਾਠ ਕਰੀਏ। ਫਿਰ ਅਖੀਰ ਇਹ ਰਾਹ ਖੋਲਤਾ ਉਹਨਾਂ ਨੇ, ਕਹਿੰਦੇ ਐਂ ਕਹੋ ਸਾਰਿਆਂ ਨੂੰ ਬ੍ਰਹਮ ਕਵਚ ਕਰ ਲੈਣ। ਫਿਰ 32 ਵਾਰੀ ਸਵੇਰੇ 1 ਵਾਰ ਪੂਰੀ ਮਰਿਆਦਾ ਨਾਲ ਕਰ ਲਓ, ਬਾਅਦ ਵਿੱਚ ਜਿੰਨਾ ਜੀ ਕਰਦਾ ਖੁੱਲ੍ਹਾ ਹੀ ਪੜ੍ਹੀ ਜਾਓ। ਜੇ ਇਹਦੇ ਵਿੱਚੋਂ ਤੁਸੀਂ ਲੈਟਰਨ ਵਗੈਰਾ ਜਾਏ ਹੋ ਤਾਂ ਦੁਬਾਰਾ ਕੇਸੀ ਨਹਾਉਣਾ ਪਊਗਾ, ਸਾਰੇ ਕੱਪੜੇ ਬਦਲਣੇ ਪੈਣਗੇ, ਗਾਤਰਾ ਧੋਣਾ ਪਊਗਾ। ਪਰ ਇੱਕ ਚੀਜ਼ ਹੁੰਦੀ ਹੈ, ਸਸਤਾ ਰੋਵੇ ਬਾਰ ਬਾਰ, ਮਹਿੰਗਾ ਰੋਵੇ 1 ਵਾਰ। 1 ਵਾਰੀ ਸਿਰ 'ਚ ਪਾਣੀ ਪਾਉਣ ਦੀ ਆਦਤ ਬਣਾ ਲਓ ਅਤੇ ਬ੍ਰਹਮ ਕਵਚ ਕਰਨਾ ਸ਼ੁਰੂ ਕਰ ਦਿਓ। 5 ਬਾਣੀਆਂ ਛੱਡਣ ਨੂੰ ਨਹੀਂ ਮੈਂ ਹੁਣ ਕਿਹਾ, ਕਈ ਕਹਿਣਗੇ 5 ਬਾਣੀ ਤਾਂ ਪੜ੍ਹਨੀ ਹੀ ਪੜ੍ਹਨੀ ਆ, 5 ਬਾਣੀਆਂ ਵੀ ਪੜ੍ਹਨੀਆਂ, ਮੂਲ ਮੰਤਰ ਵੀ ਪੜ੍ਹਨਾ, ਵਾਹਿਗੁਰੂ ਮੰਤਰ ਦਾ ਅਭਿਆਸ ਜਿੰਨਾ ਹੋ ਜੇ ਕਰਨਾ, ਰਹਿ ਰਾ